सत श्रीकाल जी सारू। सो अज एक होर थोड़े सामने एक चंगी चीज़ लैके आए हाँ दिखाने वास्ते। धन गुरु रामदास जी पुर हीरा ये हुशियारपुर तो जड़ा जी लंगर बन के आंदा और अमृतसर रेलवे स्टेशन के इसलिए अभी बाहर खड़े हाँ जिथे कि हर बंदे चाहे वह गरीब है चाहे अमीर है चाहे वह लोड़वंद है चाहे यात्री है चाहे कोई भी है तो उन्हों ये लंगर जड़ा ये मिल रहा असी इसलिए खड़े हाँ जी अमृतसर रेलवे स्टेशन के बाहर। सामने साढ़े बिल्कुल अमृतसर रेलवे स्टेशन है वो बाहर खड़े हाँ। सो वो बाहर खड़े हाँ तो यह तुम दिखा दिए कि देखो रिक्शिया कोई गरीब बंदा कोई जरूरतमंद जड़ा उहदे वास्ते ये लंगर जड़ा इत्थे लगा। धन गुरु रामदास जी पुर हीरा एक गड्डी आती है जी इदा बन के हुशियारपुर तो सारा लंगर तैयार होके आंदा। पिछले तकरीबन लोग नाल भी लै जांदे किसी मना नहीं करते धन गुरु रामदास जी लंगर सेवा पुर हीरा हुशियारपुर। सो देखो कि लोग वड्डी गिनती विच सिर्फ साडा दिखाण दा मकसद यह है कि चंगीआं चीज़ां भी बहुत हैगीआं ने। तुसीं किन्नी देर तो ले जा रहे हो सर इत्थों लंगर? साल हो गया डेली खाना डेली खांदे हो ते नाल भी लै जांदे हो? नहीं नाल सफाई जरूर आपां करदे सफाई कर दिंदे हो? कभी मना कीता इन्होंने? ना चाहे जिन्ना मर्जी खाओ ना मर्जी खाओ। सो खान तो ना नहीं करदे गुरु रामदास दा लंगर है गुरु रामदास दा मेरे मालिक। सो ये देख सकते हो जी इत्थे सारे लोग जड़े आ जी इत्थे लंगर छकदे आ ते आपां भाई साहब होरां नाल वी गल करन दी कोशिश करांगे। आ दिखा रहे हां तुहानूं ते रश तुसीं देख सकते हो संगत देख सकते हो बाहर किन्नी और ए तुहानूं दिखा रही है टप भर के पिछे जनों लाइन च टप भर के और रोटियां दे जिहड़े आ डब्बे इदां भर भर के इत्थे आंदे ने और लाइन च लग के बड़े तरीके नाल तरतीब नाल हुशियारपुर पिछले किन्नी देर तो चल रहा है लंगर स्टेशन ते ता जी 1.5 साल तो चल रहा है। हाँ जी वैसे लंगर स्टार्ट किए 2 साल हो गए ने और तुम दिखा दिए एक बार ये तो देख सकते हो कि लोग इतने ढिड भर के रोटी खाते ने कोई मना तो नहीं करते जी कोई के 2 फुलके या 3 फुलके जिन्हें मर्जी खाओ। सो तकरीबन किन्ना भाजी है प्रसादा तो जरा छोले है तैयार होके आते तकरीबन भाजी तकरीबन साढ़े को एक डब्बे 300 बंदे का प्रसादा होंगे जी 300 बंदे का प्रसादा। हाँ जी एक डब्बे के बिच चार डब्बे ने देखो एक दो तीन यार तुसी सब्जियां दे भांडे वेख सकते हो किन्ने किन्ने वड्डे ड्रम सब्जियां दे और चौथा जड़ा उहदा और लगातार अजे पहला शुरू होया। भाजी इहदी टाइमिंग की है? स्टेशन ते जी 11 to 12:30 तक। हाँ जी सवेरे उस तो बाद असी जाइए बस स्टैंड। हाँ जी 1 बजे तो लैके 3 बजे जो खत्म हो जाए 3:30 तक हो जाए। सो 11 बजे तो लैके 1 बजे तक इत्थे स्टेशन ते 12:30 तक और उस तो बाद ये चला जाता जी बस स्टैंड ते। कितनी देर से खा रहे इधर आप? तो उधर भी होते हेरिटेज स्ट्रीट पे। हाँ जी हेरिटेज स्ट्रीट पे दरबार साहब के पास है ना उधर भी होते हो आप? मंदिर पे। मंदिर में हाँ तो कितनी देर से यहाँ से आप ये शुरू से जब ये लंगर आया था? अच्छा जी साहब ने जब लंगर लगाया था हाँ जब से इस गाड़ी तो ऐ देखो तुसी लोग तुहानू इधर दिखा दिए नाल ये लोग जड़े बहुत वड्डी सेवा एवें ने गुरु रामदास जी नगरी नू गुरु की नगरी कहंदे तुसी देखो हर कोई इत्थे माते किन्नी देर तो छक रहे हो लंगर? बड़े चिर तो हाँ। रोज मिलदा पेट भर के खांदे हो के थोड़ा जिहा मिलदा? पेट भर के खांदे हो। भाजी किन्नी देर तो तुसी इत्थे लंगर छक रहे थे? बाबा देर दा बाबा देर दा हाँ जी ते स्वाद हुंदा पूरा मतलब लंगर वधिया हुंदा
ਵਧੀਆ ਹੁੰਦਾ, ਮਨਾ ਤਾਂ ਨਹੀਂ ਕਰਦੇ ਆਪਾਂ ਜਿੰਨਾ ਮਰਜ਼ੀ ਖਾਈ, ਜਿੰਨਾ ਮਰਜ਼ੀ ਖਾ ਲਈਏ ਕੋਈ ਮਨਾ ਨਹੀਂ। ਤੇ ਕਿਸ ਤਰ੍ਹਾਂ ਦਾ ਲੱਗਦਾ ਇੱਥੋਂ ਆਪਾਂ ਲੰਗਰ ਚੱਕ ਕੇ? ਤੁਸੀਂ ਮਿਹਨਤੀ ਕਿਰਤੀ ਬੰਦੇ ਹੋ। ਹਾਂਜੀ ਹਾਂਜੀ। ਤੇ ਮਿਹਨਤੀ ਕਿਰਤੀ ਬੰਦੇ ਨੂੰ ਇੱਦਾਂ ਬਹੁਤ ਕੰਮ ਕਰਦੇ ਆ, ਰੋਟੀ ਮਿਲ ਜਾਏ, ਇਸ ਤੋਂ ਵਧੀਆ ਕੀ ਹੋ ਸਕਦਾ? ਬਹੁਤ ਵਧੀਆ ਲੱਗਦਾ ਜੀ, ਹੈ ਨਾ? ਹਾਂਜੀ। ਕੀ ਕਹਿਣਾ ਚਾਹੋਗੇ ਇਹਨਾਂ ਬਾਰੇ, ਇਹ ਜਿਹੜੀ ਸੇਵਾ? ਬਹੁਤ ਵਧੀਆ ਸੇਵਾ ਕਰ ਰਹੇ ਆ। ਹਾਂ ਬਹੁਤ ਵਧੀਆ। ਸ਼ਹਿਰ 'ਚ ਕਿਤੇ ਹੋਰ ਮਿਲਦੀ ਇਹਦੇ ਨਾਲ ਦੀ ਸੇਵਾ? ਨਹੀਂ ਜੀ ਨਹੀਂ, ਹੋਰ ਨਹੀਂ ਮਿਲਦੀ? ਹੋਰ ਨਹੀਂ ਜੀ। ਫਿਰ ਤੁਸੀਂ ਸਪੈਸ਼ਲ ਇੱਥੇ ਆਉਂਦੇ ਹੋ? ਹਾਂਜੀ, ਬੱਸ ਅੱਡੇ ਵੀ ਲਾਉਂਦੇ ਜੀ। ਬੱਸ ਅੱਡੇ ਵੀ ਲਾਉਂਦੇ? ਹਾਂਜੀ। ਆ ਦੇਖ ਲਓ ਜੀ, ਚੰਗੀਆਂ ਗੱਲਾਂ ਅਸੀਂ ਪਿੱਛੇ ਛੱਡ ਦਿੰਦੇ ਹਾਂ। ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦੇ ਨਾਂ 'ਤੇ ਧੰਨ ਗੁਰੂ ਰਾਮਦਾਸ ਜੀ ਪੁਰ ਹੀਰਾ ਹੁਸ਼ਿਆਰਪੁਰ ਤੋਂ ਇੱਕ ਸਰਦਾਰ ਜੀ ਨੇ ਜਿਹੜੇ ਅਮਰੀਕਾ ਰਹਿੰਦੇ ਨੇ, ਅਤੇ ਉਹਨਾਂ ਦਾ ਵੱਡਾ ਉਪਰਾਲਾ ਇਹ ਪੂਰੀ ਗੱਡੀ ਦੇਖੋ ਤੁਸੀਂ, ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੂਰੀ ਗੱਡੀ ਇੱਥੇ ਇਹ ਦਿੱਤੀ ਹੋਈ ਹੈ ਲੰਗਰ ਵਾਸਤੇ। ਹੁਸ਼ਿਆਰਪੁਰ ਤੋਂ ਡੇਲੀ ਲੰਗਰ ਬਣ ਕੇ ਆਉਂਦਾ 11 ਵਜੇ ਤੋਂ ਲੈ ਕੇ 1:30 ਵਜੇ ਤੱਕ, ਔਰ ਫਿਰ 1 ਵਜੇ ਤੋਂ ਲੈ ਕੇ 3 ਵਜੇ ਤੱਕ, ਜਦ ਤੱਕ ਲੰਗਰ ਖਤਮ ਨਹੀਂ ਹੋ ਜਾਂਦਾ ਤਦ ਤੱਕ ਜਿਹੜਾ ਉਹ ਉੱਥੇ ਰਹਿੰਦਾ। ਹਾਂਜੀ, ਛੱਕ ਲਿਆ ਜੀ ਲੰਗਰ? ਮਨਾ ਤਾਂ ਨਹੀਂ ਕਰਦੇ ਕਬੀ? ਜਿਤਨਾ ਮਰਜ਼ੀ ਖਾਓ ਤੋ ਅੱਛਾ ਲੱਗਦਾ ਹੈ, ਖਾ ਲਿਆ। ਵੱਖ ਵੱਖ ਲੋਕਾਂ ਨਾਲ ਤੁਹਾਨੂੰ ਗੱਲਬਾਤ ਜਿਹੜੀ ਕਰਵਾਉਣ ਦੀ ਕੋਸ਼ਿਸ਼ ਅਸੀਂ ਕੀਤੀ ਹੈ, ਔਰ ਦੇਖੋ ਲਗਾਤਾਰ ਜਿਹੜਾ। ਹਾਂ ਭਾਅ ਜੀ, ਕਿੱਦਾਂ ਦੀ ਲੱਗਦੀ ਸੇਵਾ ਇਹ ਜਿਹੜੀ ਚੱਲ ਰਹੀ? ਗੁਰੂ ਰਾਮਦਾਸ ਜੀ ਨਗਰੀ 'ਚ ਕਿਸੇ ਲੋੜਵੰਦ ਨੂੰ ਇੱਦਾਂ ਲੰਗਰ ਮਿਲਣਾ, ਕੀ ਕਹਿਣਾ ਚਾਹੋਗੇ ਸੇਵਾ ਬਾਰੇ? ਗੁਰੂ ਘਰ ਦਾ ਲੰਗਰ ਚੱਲ ਰਿਹਾ, ਬਹੁਤ ਵਧੀਆ ਹੈ। ਵਧੀਆ ਗੱਲ, ਨਗਰੀ ਆ, ਗੁਰੂ ਕੀ ਨਗਰੀ ਆ, ਕਿਸੇ ਨੂੰ ਭੁੱਖੇ ਪੇਟ ਨਹੀਂ ਸੋਣਾ ਪੈਂਦਾ। ਬਸ ਬਸ ਅੰਮ੍ਰਿਤਸਰ ਇਹ ਨਗਰੀ, ਗੁਰੂ ਦੀ ਨਗਰੀ, ਕਿਸੇ ਨੂੰ ਭੁੱਖੇ ਪੇਟ ਨਹੀਂ, ਭੁੱਖੇ ਪੇਟ ਨਹੀਂ ਸੋਣਾ ਪੈਂਦਾ। ਭਾਅ ਜੀ ਫਿਰ ਮਤਲਬ ਤੁਸੀਂ ਸੇਵਾ ਕਰਦੇ ਹੋ? ਹਾਂਜੀ, ਸੇਵਾ ਦੇਗੀ ਸੇਵਾ ਕਰਦੇ ਹਾਂ। ਅਤੇ ਤੁਸੀਂ ਕੋਈ ਗਿਣ ਮਿਣ ਕੇ ਦਿੰਦੇ ਹੋ ਕਿਸੇ ਨੂੰ ਪ੍ਰਸ਼ਾਦੇ ਭਾਅ ਜੀ, ਕਿ ਜਿੰਨਾ ਅਗਲਾ ਮੰਗੇ? ਨਹੀਂ ਭਾਅ ਜੀ, ਛਕਣ ਵਾਸਤੇ ਜਿੰਨਾ ਛਕਦੇ, ਜਿੰਨਾ ਛਕਦੇ। ਹਾਂਜੀ ਹਾਂ। ਔਰ ਪਿਆਰ ਮਿਲਦਾ ਲੋਕਾਂ ਦਾ? ਦੁਆਵਾਂ ਦਿੰਦੇ ਨੇ ਲੋਕ? ਹਾਂਜੀ, ਜਿਨ੍ਹਾਂ ਨੇ ਫੁਲਕਾ ਛਕਣਾ ਉਹਨਾਂ ਨੇ ਦੁਆਵਾਂ ਦੇਣੀਆਂ ਦੇਣੀਆਂ, ਅੰਦਰੋਂ ਨਿਕਲਦੀਆਂ ਆਪਣੇ ਆਪ, ਆਪ ਮੁਹਾਰੇ ਨਿਕਲਦੀਆਂ। ਬਿਲਕੁਲ, ਕੀ ਕਹਿਣਾ ਦਿੰਦੇ ਲੋਕੀ? ਹਾਂ ਹਾਂ, ਕੀ ਕਹਿ ਦਿੰਦੇ ਕਿ ਇਹ ਤੇ ਮਾਰੇ ਕਹਿਣ ਵਾਲੀ ਗੱਲ ਹੀ ਨਹੀਂ ਰਹੀ ਵੀਰ ਜੀ, ਇੱਥੇ ਤੇ ਕੋਈ ਗੱਲ ਕਰਨ ਵਾਲੀ ਨਹੀਂ। ਸਤਿਗੁਰ ਦੇ ਗੁਰੂ ਰਾਮਦਾਸ ਦਾ ਲੰਗਰ ਚੱਲਣ ਦਿਆ ਲਾਇਆ ਉਹਨਾਂ ਨੇ, ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤਾ ਤੇ ਗੁਰੂ ਰਾਮਦਾਸ ਚਲਾਉਂਦੇ ਨੇ, ਸਾਰਾ ਕੁਝ ਚੱਲਣ ਦਿਆ। ਨਹੀਂ ਚਲੋ, ਹਰ ਸ਼ਹਿਰ 'ਚ ਤਾਂ ਨਹੀਂ ਇੱਦਾਂ ਨੂੰ ਦੇਖਣ ਨੂੰ ਮਿਲਦਾ? ਨਹੀਂ ਨਹੀਂ, ਹਰ ਸ਼ਹਿਰ 'ਚ, ਲਗਾਤਾਰ ਸੇਵਾ ਜਾਰੀ ਹੈ ਜੀ। ਇਹੋ ਜਿਹੇ ਕੰਮਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਇਹ ਤੁਹਾਨੂੰ ਦਿਖਾ ਦਈਏ ਕਿ ਕਿੰਨੇ ਕਿੰਨੇ ਵੱਡੇ ਟੱਪ, ਔਰ ਇੱਕ ਟੱਪ ਨਹੀਂ ਫਿਰ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਹਾਂ ਕਿ ਇਹ ਪ੍ਰਸ਼ਾਦੇ ਦੇਖੋ ਤੁਸੀਂ, ਪ੍ਰਸ਼ਾਦੇ ਲਗਾਤਾਰ ਚੱਲ ਰਹੇ ਨੇ। ਇਹ ਪਹਿਲਾ ਬਰਤਨ, ਇਹ ਪਹਿਲਾ ਬਰਤਨ ਹੈ ਭਾਅ ਜੀ ਅਜੇ? ਹਾਂਜੀ ਪਹਿਲਾ ਹੈ, ਇਹ ਪਹਿਲਾ ਬਰਤਨ ਹੈ, ਔਰ ਇਹਦੇ ਨਾਲ ਦੇ 4 ਬਰਤਨ ਹੋਰ ਨੇ। ਔਰ ਤੁਸੀਂ ਛੋਲੇ ਦੇਖ ਸਕਦੇ ਹੋ, ਛੋਲੇ ਸਵਾਦ ਹੁੰਦਾ ਭਾਜੀ ਲੰਗਰ ਇੱਥੇ ਕਈ ਵਾਰ? ਲੰਗਰ ਮਾੜਾ ਵੀ ਚੀਜ਼ ਹੁੰਦੀ ਬਾਬਾ ਜੀ, ਜਿਵੇਂ ਢਾਬੇ ਤੋਂ ਵਗੈਰਾ ਖਾ ਕੇ ਤਸੱਲੀ ਹੋ ਜਾਂਦੀ ਹੈ ਮਤਲਬ? ਦੇਖ ਲਓ ਲਗਾਤਾਰ ਜਾਰੀ ਹੈ ਜੀ। 1 ਮਿੰਟ ਦੇ ਵਿੱਚ ਕੋਈ ਜਿੰਨਾ ਮਰਜ਼ੀ, ਕੋਈ 1 ਜਾਂ 2 ਜਾਂ 3 ਜਿਹੜੇ ਇੱਥੇ ਖਾ ਸਕਦੇ ਨੇ ਉਹ ਜ਼ਰੂਰ ਖਾਣ। ਭਾਈ ਕਿੰਨੀ ਦੇਰ ਤੋਂ ਦੇਖ ਰਹੇ ਇਹਨਾਂ ਨੂੰ ਤੁਸੀਂ ਇੱਥੇ? ਇਹਨਾਂ ਨੂੰ ਜੀ ਆਪਾਂ ਲੋਕਡਾਊਨ ਤੇ ਵੇਖ ਰਹੇ ਹਾਂ, ਇੱਥੇ ਆਪਾਂ ਆਟੋ ਚਲਾਉਂਦੇ ਹਾਂ ਜੀ। ਅੱਛਾ, ਸਟੇਸ਼ਨ ਤੇ? ਹਾਂ ਹਾਂ ਹਾਂਜੀ। ਲੋਕ ਕਿੰਨੇ ਕੁ ਲੋਕ ਰੋਜ਼ ਛੱਕ ਜਾਂਦੇ ਤਕਰੀਬਨ ਇੱਥੇ? ਰਸ਼ ਤੇ ਬਹੁਤ ਦੇਖਣ ਨੂੰ ਮਿਲ ਰਿਹਾ ਤਕਰੀਬਨ। ਰੋਜ਼ 2 ਤੋੜੇ ਲਾਉਂਦੇ ਆ, ਉਹਦੇ ਵਿੱਚ ਪਾਓ, ਲੋਕੀ ਨਹੀਂ ਮੰਨਦੇ ਹੁਣ ਕੀ ਵੀ ਕਰ ਸਕਦੇ। ਚਲੋ, ਲੋਕਾਂ ਨੂੰ ਚਾਹੀਦਾ ਨਾ? ਹਾਂਜੀ। ਤੇ ਫਿਰ ਤੁਸੀਂ ਵੀ ਸਾਥ ਦਿੰਦੇ ਹੋ ਨਾ ਥੋੜਾ ਬਹੁਤਾ ਕੁਛ? ਨਹੀਂ ਵੈਸੇ ਆਪਾਂ ਤੇ ਆਟੋ ਚਲਾਉਂਦੇ ਆਪਾਂ ਸਾਥ ਨਹੀਂ ਦਿੰਦੇ, ਆਪਾਂ ਝੂਠ ਨਹੀਂ ਬੋਲਦੇ। ਹਾਂ ਹਾਂ, ਆਪਾਂ ਤੇ ਆਪਣਾ ਕੰਮ ਕਰਨਾ ਚਾਹੀਦਾ, ਆਪਾਂ ਇਹ ਸਾਥ ਨਹੀਂ ਕਰੀ ਦਿੱਤਾ। ਅੱਛਾ, ਪਰ ਖੁਸ਼ੀ ਮਿਲਦੀ ਹੈ ਲੰਗਰ ਛੱਕ ਕੇ। ਤੁਸੀਂ ਕਿਰਤੀ ਬੰਦੇ ਹੋ, ਆਪ ਹੀ ਖਾ ਸਕਦੇ ਹੋ? ਆਪ ਹੀ ਖਾਈਦਾ ਜੀ। ਨਹੀਂ ਮਤਲਬ ਉਦਾਂ ਵੀ ਤੁਸੀਂ ਕਮਾਉਂਦੇ ਹੋ, ਖਾ ਸਕਦੇ, ਪਰ ਇੱਥੋਂ ਚੰਗਾ ਲੱਗਦਾ ਖਾ ਕੇ, ਲੰਗਰ ਚੰਗਾ ਲੱਗਦਾ ਖਾ ਕੇ? ਲੰਗਰ ਨਾਲ ਦੀ ਚੀਜ਼ ਨਹੀਂ ਕੋਈ ਜੀ, ਲੰਗਰ ਨਾਲ ਦੀ ਚੀਜ਼। ਹਾਂਜੀ, ਦੇਖ ਰਹੇ ਹਾਂ ਬਹੁਤ ਸਾਰੇ ਜ਼ਰੂਰਤਮੰਦ ਜਿਹੜੇ ਆ, ਬਹੁਤ ਸਾਰੇ
लंगर छक रहे हैं जी। देखो असी शक्ल इस करके दिखा रहे हैं कि थोड़ा जहा तू ज्ञान हो जाए। देखो बाबा कि देर हो गई लंगर छकते हैं इतों? अच्छा पहली बार छकिया, पता सी पहला इतों तक नहीं? सवारी लेके आए तो खा लिया तो किस तरह का? अच्छा बहुत अच्छा लगता जी जो यह अच्छी चीज़ा साढ़े शहर अमृतसर देखने को मिलदी हैं। तो देखो बहुत रश रहा इतने, और ये तुम दिखा दिए कि ये तोड़े भी इन्होंने लगाए ने इधर, आ देखो तोड़े लगाए ने कि बकायदा गंद ना पवे भी इन्हों के जड़े आ सुटे जा पत्थर जड़े आ सुटे जा सारा। हाँ आ देखो लंगर वरतान के बाद सफाई कर कोई इदा सुट के चल जाता है पर गल गलत है इतने हूं करके अपने बोरी ला छी बोरी ला छी जी नाल सफाई का भी जरा पूरा ध्यान पूरा ध्यान रखा जा रहा। आ तुसी वैबसाइट है जी लंगर सेवा .org ते धन गुरु रामदास जी लंगर सेवापुर हीरा हुशियारपुर ते उन्हां वालों लंगर जड़ा ये लाया जांदा। सो ये एक बार फिर दस दिए कि ये लंगर की सेवा हुशियारपुर तो भाई मनजीत सिंह जी जिहड़े अमरीका वाले ने जिहड़े भाई साहब ने सानू दस्सिया ते उन्हां वालों सेवा जारी है। देख लो टप देख लो किन्ने किन्ने वड्डे एक मिनट के विच घट्टो घट्ट 8-10 बंदे एक मिनट के लंगर लै रहे हैं। और एक कला नहीं एक प्रसादियों का टप ए छोलियां का टप ये नाल तुम दिखा दिए कि ये नाल भी प्रसादे यह भी प्रसादे वह पिछे पिया जी वह भी प्रसादे अजे पहला खुलिया। और छोलिया ने तुम दिखा दिए छोलिया का जरा एक दो तीन व्डे डोल छोलिया के और यह अजे एक पहला पलटिया ये पहला पलटिया भाई साहब जी पहला पलटे और लगातार संगत छक रही है। तो जे थानू कोई देना चाहे सहयोग लंगर के किस तरह दे सकता? गोलक लगी है जी। हाँ जी गोलक लगी राशन वगैरह देना तो राशन वगैरह इतने दे के जा सकता? अच्छा अच्छा। सो अगर कोई योगदान पाना चाहता जी यहोजे वधिया काम दे विच इन्होंने इत्थे गोलक लाई हुई है राशन वगैरह भी तुसी इत्थे दे के जा सकते। तुहाडे सामने जिहड़े असल किरती लोग ने कामे लोग ने जरूरतमंद लोग ने उन्हां तक लंगर पहुँच रहा जो कि बहुत वड्डी गल है। आम करके अजकल जिहड़ियां मार्केटां और महल्लियां दे विच जिहड़ा लंगर लगता है वह सिर्फ दुकानां तक घरां तक रह जांदा पर असल रोड दे उपर लगा किरती जिहड़े ने लोग सामने देख सकते हो किरती लोग ने मेहनत करते ने अपना खून साड़ते ने कमाई करते ने वो इतों लंगर छक के जाते ने। सो बहुत वधिया गल बहुत वधिया उपराला इन्हों का। इस तो बाद 11 बजे तो लैके जरा जी 12:30 तक इतने अमृतसर रेलवे स्टेशन और इस तो बाद बस स्टैंड और लोग दुआवां दे के जाते ने बटाले तो आते हो तसल्ली ना पेट भर के खांदे हो? हां जी हां पूरा पूरा जी कोई मना नहीं करते दो बारी खाओ तीन बारी खाओ अपना ताजे ताजे ही घरों आए काम से सिरे खा के आप बजा लगे फिर आप दुकान जाना है। ठीक है मेहरबानी। और इधर भी कुछ साढ़े नाल शख्स खड़े ने लगता शर्मा रहे ने। तो इस तरह तुम दिखाना चाहते हैं कि यह जी गड्डी लगी है जी धन गुरु रामदास जी पुर हीरा हुशियारपुर तो लंगर बन के आंदा है सवेरे 11 बजे तो लैके 12:30 बजे तक इतने रहता जी लंगर और उस तो बाद 1 बजे तो लैके 3 बजे तक असं इन्हों की बस स्टैंड भी इन्होंने कहा बस स्टैंड भी जाके इन्हें कवर करांगे। बहुत वड्डी उपराला जड़े लोग साथ देना चाहते हैं वो साथ दे सकते हैं इन्हों का।
ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕਦੀ ਕੋਈ ਤੰਗ ਪਰੇਸ਼ਾਨੀ ਹੋਈ ਵੀ ਇੱਥੇ ਗੱਡੀ ਨਾ ਲਾਓ? ਸਾਥ ਮਿਲਿਆ ਉਹਨਾਂ ਦਾ ਹਮੇਸ਼ਾ? ਇਹ ਪਹਿਲਾਂ ਸੁਣਿਆ ਤਾਂ ਆਇਆ ਸੀ, ਡੀ ਸੀ ਸਾਹਿਬ ਨੇ ਆਹ ਪਹਿਲਾਂ ਸ਼ੁਰੂ ਕਰਾਇਆ ਸੀ ਇੱਥੇ ਪਹਿਲਾਂ ਸ਼ੁਰੂਆਤ 'ਚ ਪਰਮਿਸ਼ਨ ਨਾਲ, ਉਹਨਾਂ ਦੀ ਪਰਮਿਸ਼ਨ ਨਾਲ। ਹਾਂਜੀ, ਕੈਸਾ ਲੱਗਾ ਲੰਗਰ? ਲੰਗਰ ਬਣਿਆ ਜੀ, ਰੋਟੀ ਦੇਣਾ। ਕਹਾਂ ਸੇ ਆਏ ਹੋ ਆਪ? ਹਮ ਯੂਪੀ ਸੇ ਆਏ ਹੈਂ। ਯੂਪੀ ਸੇ ਆਏ ਹੋ? ਹਾਂ। ਅੱਛਾ, ਤੋ ਟ੍ਰੇਨ ਸੇ ਵਿਆਹ ਤੋਂ? ਹਾਂ ਹੈਂ, ਮੈਂ ਵਿਆਹ ਤੋਂ ਗਾ ਜੀ। ਅੱਛਾ, ਦੇਖੋ ਜੀ, क्या कौन से आदमी? अखिलेश यादव, मुलायम सिंह। अखिलेश यादव मुलायम सिंह के? अच्छा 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 अच्छा, यूपी के। तो कैसा लगता है, लंगर अभी मिल गया? इधर पेट भर के खाना खा सकते? पेट भर के मिल गया। हाँ, तो अच्छा काम जाके आप उधर भी बताओगे, ऐसे अच्छे काम होते हैं? हाँ जी, हाँ जी, हाँ जी। ठीक है, लगातार एक मिनट भी एक सेकेंड भी जरा जी तुम दस दिए। ਹਾਂਜੀ ਵੀਰ ਜੀ, ਕਿੱਦਾਂ ਦਾ ਲੱਗਦਾ ਸਾਨੂੰ, ਮਤਲਬ ਲੰਗਰ ਮਿਲਦਾ ਹੈ, ਕਿਰਤੀ ਬੰਦੇ ਹੋ ਤੁਸੀਂ? ਵਧੀਆ ਮਹਾਰਾਜ, ਵਧੀਆ। ਖਾਣ 'ਚ ਲੰਗਰ ਆਪਾਂ ਇੱਕ ਰਹੇ ਹੁਣ, ਇੱਕ ਰਹੀ ਲੰਗਰ ਛਕ ਲਿਆ ਆਪਾਂ ਨੇ, ਫਿਰ ਤੁਸੀਂ ਪਵਾ ਕੇ ਲਏ, ਕੋਈ ਮਾੜਾ ਨਹੀਂ, ਕੋਈ ਗੱਲਬਾਤ ਨਹੀਂ, ਆਪਣਾ ਪੇਟ ਭਰੋ ਆਪਣਾ। ਜਿੰਨੇ ਮੇਰੇ ਆਪਣੇ ਲਈ ਰੱਖਿਆ ਵਾਲੇ ਆੜ ਵਾਲੇ ਕਿ ਆਪਣੇ ਬਹੁਤ ਮਿਹਰਬਾਨੀ, ਬਹੁਤ ਆਪਣੀ ਆਪਣੀ ਬਹੁਤ ਮਿਹਰਬਾਨੀ ਆ ਜੀ। ਸਾਰੇ ਲੋਕ ਬਾਰ ਬਾਰ ਬੋਲਦੇ ਨੇ ਬਹੁਤ ਮਿਹਰਬਾਨੀ। ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਅੰਦਰ ਕਿਸਾਨਾਂ ਦਾ ਧਰਨਾ ਵੀ ਚੱਲ ਰਿਹਾ, ਲਗਾਤਾਰ ਗੱਡੀਆਂ ਜਾ ਰਹੀਆਂ ਨੇ ਅੰਦਰ। ਅੱਜ ਰੇਲਵੇ ਸਟੇਸ਼ਨ 'ਤੇ ਜਾਮ ਹੈ ਅੰਦਰ, ਰੇਲ ਗੱਡੀਆਂ ਨਹੀਂ ਚੱਲ ਰਹੀਆਂ, ਉਹ ਵੀ ਤੁਹਾਨੂੰ ਨਾਲ ਦਿਖਾ ਦਈਏ। ਸੋ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ ਹੁਣ ਜਿਵੇਂ ਤੁਹਾਨੂੰ ਯਾਤਰੀ ਵਿਖਾਏ ਨੇ, ਇੱਕ ਉਹ ਸਾਹਮਣੇ ਯਾਤਰੀ ਯੂਪੀ ਤੋਂ ਆਏ ਨੇ, ਉਹਨਾਂ ਨੇ ਜਾਣਾ। ਸੋ ਬਾਹਰ ਲੱਗੀਆਂ ਨੇ, ਆ ਦੇਖੋ ਕਿਸਾਨਾਂ ਦੀਆਂ ਗੱਡੀਆਂ ਵੀ ਲਗਾਤਾਰ ਆ ਰਹੀਆਂ, ਕਾਫੀ ਵੱਡਾ ਅੰਦਰ ਜਿਹੜਾ ਜਮਾਵੜਾ, ਤੁਹਾਨੂੰ ਲਾਈਵ ਪਿਛਲਾ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ, ਵਿਖਾ ਕੇ ਆਏ ਹਾਂ। ਸੋ ਅੰਮ੍ਰਿਤਸਰ ਦੇ ਵਿੱਚ ਭੁੱਖਾ ਕਿਸ ਤਰ੍ਹਾਂ ਕੋਈ ਰਾਜੇ? ਕਿਉਂ ਵੀਰ ਜੀ, ਅੰਮ੍ਰਿਤਸਰ 'ਚ ਕੋਈ ਭੁੱਖਾ ਸੌਂ ਸਕਦਾ? ਕਦੀ ਨਹੀਂ ਜੀ। ਇਹ ਗੁਰੂ ਦੀ ਨਗਰੀ ਆ, ਪਰਮਾਤਮਾ ਦੀ ਨਗਰੀ ਆ, ਜਿੱਥੇ ਮਰਜ਼ੀ ਲੰਗਰ ਲੱਗਾ ਰਹਿੰਦਾ, ਲੱਗਾ ਹੀ ਰਹਿੰਦਾ, ਚਾਹੇ ਇੱਥੇ ਉੱਥੇ ਕਿਤੇ ਨਾ ਕਿਤੇ ਬਾਬਾ ਜੀ ਲੰਗਰ। ਬੜਾ ਪੁਰਾਣਾ ਮਸ਼ਹੂਰ ਹੈ ਕਿ ਗੁਰਾਂ ਦਾ ਨਗਰੀ ਕੋਈ ਭੁੱਖਾ ਨਹੀਂ ਸੌਂਦਾ ਰਾਤ। ਨਾ ਜੀ ਨਾ, ਕਿਤੇ ਨਾ ਕਿਤੇ ਮਿਲੇਗਾ ਜ਼ਰੂਰ, ਮਿਲੇਗਾ ਜ਼ਰੂਰ। ਹਾਂਜੀ, ਤੇ ਅੰਦਰੋਂ ਦੁਆਵਾਂ ਨਿਕਲਦੀਆਂ ਤਾਂ ਵੀ ਇਹਨਾਂ ਬੰਦਿਆਂ ਤੇ ਸਾਰਿਆਂ ਦੇ ਮੂੰਹ ਜਦੋਂ ਖਾਲੀ ਢਿੱਡ 'ਚ ਜਾਂਦਾ, ਸਾਰਿਆਂ ਦੇ ਮੂੰਹ 'ਚ ਪੈਂਦਾ, ਸਾਰਿਆਂ ਨੂੰ ਭੁੱਖ ਲੱਗੀ ਆ, ਅਗਲਾ ਥੀਸਾ ਦਿੰਦਾ ਰੱਬਾ ਸ਼ੁਕਰ ਆ ਤੇਰਾ। ਹਾਂ, ਮਨਾ ਕਰਦੇ ਵੈਸੇ ਕਦੀ ਕਿ ਨਹੀਂ ਇੰਨਾ ਚੱਕਣਾ? ਜਿੰਨਾ ਮਰਜ਼ੀ ਛਕੋ, ਇੱਥੇ ਜਿੰਨਾ ਮਰਜ਼ੀ ਛਕੋ, ਨਾਲ ਨਹੀਂ ਲੈ ਕੇ ਜਾਣਾ, ਨਾਲ ਨਹੀਂ ਖਾਣਾ, ਮਤਲਬ ਬਰਬਾਦ ਨਹੀਂ ਕਰਨਾ, ਉਹ ਚੀਜ਼ ਲਓ ਜਿੰਨੀ ਖਾ ਲੋਗੇ, ਵੇਸਟ ਨਾ ਕਰੋ। ਚਲੋ, ਤੋ ਵੱਡੀ ਸੇਵਾ ਜੀ, ਇੱਕ ਲੋੜਵੰਦਾਂ ਨੂੰ ਮਿਲ ਰਿਹਾ, ਲੋੜਵੰਦਾਂ ਦੇ ਮੂੰਹ ਤੱਕ ਪਹੁੰਚ ਰਿਹਾ ਇਹ ਲੰਗਰ। ਅਤੇ ਜਿਹੜੇ ਇਹਨਾਂ ਨੂੰ ਇਹ ਨਹੀਂ ਕਹਿੰਦੇ, ਇਹਨਾਂ ਨੇ ਬਿਲਕੁਲ ਨਹੀਂ ਕਿਹਾ, ਅਸੀਂ ਆਪਣੇ ਵੱਲੋਂ ਕਹਿ ਰਹੇ ਹਾਂ, ਜਿਹੜੇ ਇਹਨਾਂ ਵਧੀਆ ਕੰਮ ਦੇ ਵਿੱਚ ਆਪਣਾ ਹਿੱਸਾ ਅਗਰ ਪਾਉਣਾ ਚਾਹੁੰਦੇ ਹੋਣ, ਤਾਂ ਇੱਥੇ ਗੋਲਕ ਵੀ ਲੱਗੀ ਹੈ ਔਰ ਤੁਸੀਂ ਰਾਸ਼ਨ ਪਾਣੀ ਵੀ ਆ ਕੇ ਦੇ ਸਕਦੇ ਹੋ। ਪਰ ਤੁਹਾਨੂੰ ਦੱਸ ਦਈਏ ਕਿ ਅਸਲ ਲੰਗਰ ਜਿਹੜਾ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਸੀ ਭੁੱਖਿਆਂ ਲਈ, ਗਰੀਬਾਂ ਲਈ, ਲੋੜਵੰਦਾਂ ਲਈ, ਉਹਦੀ ਇਹ ਪਿਕਚਰ ਹੈ, ਉਹਦੀ ਇਹ ਤੁਸੀਂ ਤਸਵੀਰ ਦੇ ਸਕਦੇ ਹੋ। ਜਿਹੜਾ ਅਸਲ ਕਿਰਤੀ ਨੇ, ਜਿਹੜੇ ਮਿਹਨਤੀ ਲੋਕ ਨੇ, ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਦੇ ਉਹਨਾਂ ਨੂੰ ਇੱਕ ਟਾਈਮ ਦਾ ਭੋਜਨ ਬਾਹਰੋਂ ਮਿਲ ਜਾਏ, ਉਹਨਾਂ ਲਈ ਉਹ ਵੀ ਬਹੁਤ ਵਧੀਆ ਵੱਡੀ ਗੱਲ ਹੈ। ਲੋੜਵੰਦ ਲੋਕ ਆਲੇ ਦੁਆਲੇ ਦੁਕਾਨਾਂ 'ਤੇ ਕੰਮ ਕਰਦੇ ਜਿਹੜੇ ਲੋਕ ਨੇ, ਜਿਹੜੇ ਸਵੇਰੇ ਸਵੇਰੇ ਤੜਕੇ ਨਿਕਲ ਆਉਂਦੇ ਨੇ, ਈਵਨ ਤੁਸੀਂ ਦੇਖ ਸਕਦੇ ਹੋ ਕਿ ਸਕੂਟਰ 'ਤੇ ਵੀ ਇੱਕ ਬੰਦਾ ਜਿਹੜਾ ਮਕੈਨਿਕ ਨੇ ਉਹ ਛਕਣ ਆਏ ਆ। ਅਤੇ ਧੰਨ ਗੁਰੂ ਰਾਮਦਾਸ ਜੀ, ਇਹਨਾਂ ਦਾ ਨੰਬਰ ਜਿਹੜਾ ਜੀ ਇਹ ਲਿਖਿਆ, ਤੁਸੀਂ ਇਹ ਨੰਬਰ 'ਤੇ ਵੀ ਕੋਂਟੈਕਟ ਕਰ ਸਕਦੇ ਹੋ, ਸਾਰੀ ਡਿਟੇਲ ਲੈ ਸਕਦੇ ਹੋ, 98555530, ਉੱਥੇ ਵੀ ਸਾਰੀ ਡਿਟੇਲ ਲੈ ਸਕਦੇ ਹੋ। ਅਤੇ ਭਾਈ ਸਾਹਿਬ ਜੀ, ਇਹ ਕਿੰਨੇ ਵਜੇ ਰਾਤ ਨੂੰ ਸ਼ੁਰੂ ਹੋ ਜਾਂਦਾ ਲੰਗਰ ਬਣਾਉਣ ਦਾ ਪ੍ਰੋਗਰਾਮ? ਇਹ ਤੜਕੇ ਹੁੰਦਾ ਜੀ, ਕੋਈ 3 ਵਜੇ ਦੇ ਕਰੀਬ। 3 ਵਜੇ ਨਾਲ ਸ਼ੁਰੂ ਹੋ ਜਾਂਦਾ? ਅਤੇ ਹੋਰ ਕਿੱਥੇ ਕਿੱਥੇ ਗੱਡੀਆਂ ਜਾਂਦੀਆਂ ਹੈ? ਹੋਰ ਬਾਕੀ ਸਾਰੇ ਜ਼ਿਲ੍ਹਿਆਂ 'ਚ ਜਾਂਦੀਆਂ ਜੀ, ਦੁਆਬਾ ਅਤੇ ਮਾਝਾ ਸਾਰਾ ਕਵਰ ਕੀਤਾ ਹੋਇਆ। ਸਾਰਾ ਕਵਰ ਕਰਦੇ ਹੋ, ਮਤਲਬ ਤਕਰੀਬਨ ਜਿਹੜੀ ਹੈ 25-30 ਗੱਡੀ ਨਿਕਲਦੀ ਹੈ ਸਵੇਰੇ? ਹਾਂਜੀ, 20-22 ਦੇ ਕਰੀਬ ਗੱਡੀਆਂ ਨਿਕਲਦੀਆਂ ਜੀ। ਇੰਨੀ ਵੱਡੀ ਸੇਵਾ? ਅਤੇ ਉੱਥੇ ਜਿਹੜੀਆਂ ਮਸ਼ੀਨਾਂ ਲੱਗੀਆਂ ਉਹ ਕਿੰਨੀਆਂ ਕਿੰਨੀਆਂ ਵੱਡੀਆਂ, ਮਤਲਬ ਉਹ ਜੀ ਕਿਹੋ ਜਿਹੀਆਂ ਮਸ਼ੀਨਾਂ ਲੱਗੀਆਂ ਉੱਥੇ? ਆਟੋਮੈਟਿਕ ਲੱਗੀਆਂ ਨੇ ਜਾਂ ਆਟੋਮੈਟਿਕ ਕਹਿ ਸਕਦੇ ਆਪਾਂ? ਅੱਛਾ, ਕਾਫੀ ਵੱਡੀਆਂ ਨੇ ਔਰ ਕਾਫੀ ਜਲਦੀ ਲੰਗਰ ਤਿਆਰ ਕਰਦੀਆਂ। ਹਾਂ ਹਾਂ, ਇਹ ਸਬਜ਼ੀ ਵੀ ਆਟੋਮੈਟਿਕ ਤਿਆਰ ਹੁੰਦੀ ਹੈ? ਨਹੀਂ ਜੀ, ਇਹ ਸਬਜ਼ੀ ਜਿਹੜੀ ਹੈ ਦੇਗ 'ਚ, ਫੁਲਕੇ ਜਿਹੜੇ ਆਟੋਮੈਟਿਕ ਮਸ਼ੀਨ 'ਤੇ, ਮਸ਼ੀਨੀ ਫੁਲਕੇ ਬਣਦੇ ਜੀ, ਆਟਾ ਗੁੰਦਾ ਆਟੋਮੈਟਿਕ ਬਹੁਤ ਸਾਰਾ ਮਸ਼ੀਨੀ ਹੁੰਦਾ ਜੀ। ਆਹ ਦੇਖੋ ਜੀ, ਇੱਧਰ ਆਓ, ਆਹ ਦੇਖੋ, ਆਹ ਕਿਰਤੀ ਬੰਦਾ, ਕਿਰਤੀ ਬੰਦੇ ਨੇ ਲੰਗਰ ਛਕਿਆ ਅਤੇ ਆਪਣੀ ਜੇਬ 'ਚੋਂ ਕੱਢ ਕੇ ਇਹ ਗੋਲਕ 'ਚ ਪਾਤਾ। ਤੁਸੀਂ ਇਹ ਕਿਉਂ ਪਾਏ ਪੈਸੇ? ਵੈਸੇ
ਸਤਿਗੁਰ ਚਾਹੁੰਦਾ ਮਾਰੇ ਦਾਨ ਰੱਖੀ ਦਾਨ ਉੱਤੇ ਕੱਢਦਾ ਕਿਤੋਂ ਸਤਿਗੁਰ ਦਾ ਚਗਿਆ ਫਰਜ਼ ਬਣਦਾ ਮਾਰੇ ਦਾਨ ਕਰਨਾ ਕੋਈ ਰੁਪਈਏ ਦਹਾਂ ਨਾ ਕੀ ਪਰ ਉੱਥੋਂ ਢਾਬੇ ਤੋਂ ਖਾਓ ਤਾਂ 100 ਰੁਪਈਆ ਲੱਗਦਾ ਇੱਥੇ 10 ਰੁਪਈਏ ਨਾਲ ਸਾਨੂੰ ਕੋਈ ਫਰਜ਼ ਪੈਣਾ ਸੋ ਇਹ ਜੀ ਸਾਡੇ ਅਸਲ ਕਿਰਤੀ ਲੋਕ ਅਸਲ ਲੋਕ ਇਹ ਨੇ ਸਮਾਜ ਦੇ ਜਿਹੜੇ ਅਗਰ ਲੰਗਰ ਵੀ ਛਕਣ ਦੇ ਦੇਖੋ ਨਾਲ ਇਹਨਾਂ ਨੇ ਉਹ ਪਾਏ ਨੇ ਅਤੇ ਇਹ ਨਹੀਂ ਇਕੱਲਾ ਆਪਣੀ ਮਿਹਨਤ ਕਰਦੇ ਨੇ ਸਾਰਾ ਅਤੇ ਦੇਖੋ ਕਿ ਬਹੁਤ ਹੀ ਖੁਸ਼ੀ ਹੁੰਦੀ ਅਸੀਂ ਬਹੁਤ ਸਾਰੇ ਲੰਗਰ ਕਵਰ ਕਰਦੇ ਹਾਂ ਪਰ ਉੱਥੇ ਇੱਦਾਂ ਸਿੱਧਾ ਗਰੀਬਾਂ ਦੇ ਮੂੰਹ 'ਚ ਜ਼ਿਆਦਾ ਜਾਂਦਾ ਅਸੀਂ ਜਿਹੜਾ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਰੋਜ਼ ਛੱਟੇ ਹੋ ਆਪ ਕਿੰਨਾ ਟਾਈਮ ਹੋ ਗਿਆ ਇੱਧਰ ਹੈਂ ਕਾਫੀ ਟਾਈਮ ਹੋ ਗਿਆ ਹੈਂ ਯਹੀ ਤੇ ਖਾਤੇ ਪੀਤੇ ਔਰ ਬਹੁਤ ਅੱਛੀ ਕੁਆਲਿਟੀ ਤੁਸੀਂ ਦੇਖੋ ਕਿ ਛੋਲੇ ਜਿਹੜੇ ਨੇ ਇਹ ਤੁਹਾਨੂੰ ਦਿਖਾ ਰਹੇ ਹਾਂ ਛੋਲੇ ਇਹ ਗਰਮੀ ਸਰਦੀ 'ਚ ਗਰਮੀ 'ਚ ਫਿਰ ਬੜਾ ਮੁਸ਼ਕਲ ਹੈ ਭਾਅ ਜੀ ਇੱਥੇ ਬਹਿਣਾ ਚਲੋ ਜੀ ਸੇਵਾ ਤਾਂ ਕਰਨੀ ਹੈ ਜੀ ਸੇਵਾ ਕਰ ਦਿਓ ਤੁਹਾਨੂੰ ਦਿਖਾ ਦਈਏ ਕਿ ਇਸ ਵੇਲੇ ਵੀ ਅਜੇ ਮੌਸਮ ਜਿਹੜਾ ਠੀਕ ਹੋ ਚੁੱਕਾ ਹੈ ਪਰ ਫਿਰ ਵੀ ਗਰਮੀ ਹੈ ਉਹਦੇ ਅੰਦਰ ਕਿਉਂਕਿ ਲੰਗਰ ਦੀ ਆਪਣਾ ਸੇਕ ਹੈ ਇਹ ਸਬਜ਼ੀ ਦਾ ਆਪਣਾ ਸੇਕ ਹੈ ਔਰ ਕਾਫੀ ਅੰਦਰ ਸੇਕ ਹੈ ਸੋ ਲਗਾਤਾਰ ਮਤਲਬ ਚਾਹੇ ਕੋਈ ਵੀ ਹੋਵੇ ਸੋ ਲਗਾਤਾਰ ਜਾਰੀ ਹੈ ਜੀ ਕੋਈ ਕਿਸੇ ਕਿਸਮ ਦਾ ਨਹੀਂ ਦੇਖਿਆ ਜਾਂਦਾ ਇੱਥੇ ਕਿ ਕਿਹੜਾ ਬੰਦਾ ਕਿੱਧਰੋਂ ਆਇਆ ਕੌਣ ਹੈ ਬਸ ਜਿਹੜਾ ਆਇਆ ਜੋ ਆਵੇ ਸੋ ਰਾਜੀ ਜਾਵੇ ਔਰ ਕਾਫੀ ਗਰਮੀ ਅੰਦਰ ਤੁਹਾਨੂੰ ਦਿਖਾ ਦਈਏ ਕਿ ਇਹ ਦੇਖੋ ਅੰਦਰ ਸਿਰਫ ਇੱਕ ਪੱਖਾ ਲੱਗ ਗਰਮੀਆਂ ਵਾਸਤੇ ਕੋਈ ਭਾਅ ਜੀ ਖਾਸ ਇੰਤਜ਼ਾਮ ਹੁੰਦਾ ਕਿ ਬਸ ਇਹ ਹੀ ਜਦੋਂ ਫ੍ਰੀ ਹੋ ਗਏ ਤੇ ਦੇਖੋ ਇੱਕ ਨਿੱਘਾ ਜਿਹਾ ਪੱਖਾ ਲੱਗਾ ਇਹਨਾਂ ਦੀ ਸੇਵਾ ਨੂੰ ਵੀ ਜਿਹੜਾ ਸਲਾਮ ਹੈ ਅਜੇ ਕਿ ਮੌਸਮ ਠੀਕ ਹੋ ਚੁੱਕਾ ਅਕਤੂਬਰ ਜਿਹੜੀ ਹੈ 18 ਜੋ ਹੋ ਚੁੱਕੀ ਹੈ ਮੌਸਮ ਕਾਫੀ ਫਰਕ ਪੈ ਚੁੱਕਾ ਫਿਰ ਵੀ ਅੰਦਰ ਗੱਡੀ ਦੇ ਇੰਨਾ ਸੇਕ ਹੈ ਕਿ ਜ਼ਿਆਦਾ ਦੇਰ ਬੈਠਿਆ ਨਹੀਂ ਜਾਂਦਾ ਪਰ ਇਹਨਾਂ ਦੀ ਸੇਵਾ ਨੂੰ ਵੀ ਸਲਾਮ ਹੈ ਅਤੇ ਲਗਾਤਾਰ ਇਹ ਸੇਵਾ ਜਿਹੜੀ ਹੈ ਜਾਰੀ ਹੈ ਜੀ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਅੱਗੇ ਸ਼ੇਅਰ ਕਰਿਆ ਕਰੋ ਸੋ ਇਹ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਸਾਹਮਣੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਉਹਦੇ ਬਾਹਰ 11 ਵਜੇ ਤੋਂ ਲੈ ਕੇ 12:30 1 ਵਜੇ ਤੱਕ ਬਾਅਦ 'ਚ ਬੱਸ ਸਟੈਂਡ 'ਤੇ ਔਰ ਬਹੁਤ ਸੋਹਣੀਆਂ ਤਸਵੀਰਾਂ ਧੰਨਵਾਦ